ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਮੇਨੀਆ ਦੇਖ ਰਹੇ ਹੋ ਤੁਸੀਂ ਅਤੇ ਅੱਜ ਸਾਡੇ ਨਾਲ ਮੌਜੂਦ ਨੇ ਮੋਨਿਕਾ ਗਿੱਲ ਜੀ, ਜਿਨ੍ਹਾਂ ਦੀ ਕੱਲ੍ਹ 8 ਦਸੰਬਰ ਨੂੰ ਫਿਲਮ ਰਿਲੀਜ਼ ਹੋ ਰਹੀ ਹੈ, ਸਤਿ ਸ਼੍ਰੀ ਅਕਾਲ ਇੰਗਲੈਂਡ। ਓਕੇ ਮੋਨਿਕਾ ਜੀ, ਸੋ ਤੁਹਾਡੀ ਮੂਵੀ ਆ ਰਹੀ ਹੈ ਸਤਿ ਸ਼੍ਰੀ ਅਕਾਲ ਇੰਗਲੈਂਡ, ਹਾਂਜੀ, ਅਤੇ ਉਹਦੇ ਵਿੱਚ ਤੁਹਾਡਾ ਰੋਲ ਕਿੱਦਾਂ ਦਾ, ਪਲੀਜ਼ ਸਾਨੂੰ ਉਹਦੇ ਬਾਰੇ ਦੱਸੋ। ਮੇਰੇ ਕੈਰੈਕਟਰ ਦਾ ਨਾਮ ਹੈਗਾ ਗੀਤ, ਐਂਡ ਗੀਤ ਇੱਕ ਬ੍ਰਿਟਿਸ਼ ਬੋਰਨ ਕੁੜੀ ਆ, ਅਤੇ ਉਹ 'ਚ ਤੁਹਾਨੂੰ ਇਹ ਦੇਖਣ ਨੂੰ ਮਿਲਦਾ ਵੀ ਜਿਹੜੇ ਉੱਧਰਲੇ ਨਿਆਣੇ ਉਹਨਾਂ 'ਚ ਉਹਨਾਂ ਦੇ ਦਿਲ 'ਚ ਕੀ ਹੁੰਦਾ ਕੀ ਨਹੀਂ ਹੁੰਦਾ। ਹਾਏ ਸਾਰਾ ਮੇਰਾ ਕਾਂਟਾ ਡਿੱਗੀ ਜਾ ਰਿਹਾ। ਮੈਂ ਹਮੇਸ਼ਾ ਕਹਿੰਦੀ ਹਾਂ ਵੀ ਜਿਹੜੇ ਉੱਧਰ ਦੇ ਨਿਆਣੇ, ਨਾ ਅਸੀਂ ਇੱਧਰ ਦੇ ਰਹਿ ਗਏ ਨਾ ਉੱਧਰ ਦੇ ਰਹਿ ਗਏ, ਇੱਧਰ ਆਉਂਦੇ ਤਾਂ ਕਹਿੰਦੇ ਤੁਸੀਂ ਬਾਹਰਲੇ ਆ, ਉੱਧਰ ਜਾਂਦੇ ਤਾਂ ਗੋਰੇ ਕਹਿੰਦੇ ਤੁਸੀਂ ਸਾਡੇ ਨਾਲ ਨਹੀਂ ਕੋਲ ਮਿਲ ਸਕਦੇ। ਸੋ ਇਹ ਚੀਜ਼ ਤੁਹਾਨੂੰ ਗੀਤ 'ਚ ਦੇਖਣ ਨੂੰ ਮਿਲਦੀ ਆ। ਅਤੇ ਤੁਹਾਨੂੰ ਪੰਜਾਬੀ ਬੋਲਣ 'ਚ ਵੀ ਪ੍ਰੋਬਲਮ ਆਈ ਕਿ ਨਹੀਂ? ਯਾਰ ਪਤਾ ਨਹੀਂ ਉਹ ਕਿਉਂ ਇੱਦਾਂ ਕਹੀ ਜਾਂਦੇ, ਮੈਨੂੰ ਪੰਜਾਬੀ ਬੋਲਣ 'ਚ ਬਿਲਕੁਲ ਪ੍ਰੋਬਲਮ ਨਹੀਂ ਆਉਂਦੀ। ਮੈਨੂੰ ਪੰਜਾਬੀ ਬਹੁਤ ਸੋਹਣੀ ਤਰ੍ਹਾਂ ਬੋਲਣ ਆਉਂਦੀ ਹੈ, ਕਈ ਵਾਰੀ ਵੋਕੈਬੂਲਰੀ 'ਚ ਗੋਤਾ ਖਾ ਜਾਈਦਾ, ਪਰ ਜਦੋਂ ਸਕ੍ਰਿਪਟ ਆਉਂਦੀ ਆ ਬਾ ਕਮਾਲ ਪੰਜਾਬੀ ਬੋਲਦੇ ਹਾਂ ਅਸੀਂ। ਓਕੇ, ਐਂਡ ਤੁਹਾਡੀ ਐਮੀ ਜੀ ਨਾਲ ਕਿਵੇਂ ਦੀ ਰਹੀ ਕੈਮਿਸਟਰੀ ਮੂਵੀ ਵਿੱਚ? ਆਈ ਮੀਨ ਤੁਸੀਂ ਗਾਣਿਆਂ 'ਚ ਤਾਂ ਦੇਖਿਆ ਆਈ ਹੋਊਗਾ, ਬਹੁਤ ਸੋਹਣੀ ਕੈਮਿਸਟਰੀ ਰਹੀ। ਇਨ ਫਿਲਮ 'ਚ ਵੀ ਤੁਹਾਨੂੰ ਦੇਖਣ ਨੂੰ ਮਿਲਗਾ, ਵੀ ਹੈਵ ਅ ਵੈਰੀ ਇੰਟਰਸਟਿੰਗ ਡਾਇਨਾਮਿਕ, ਆਈ ਥਿੰਕ ਦੀ ਆਡੀਅੰਸ ਵਿਲ ਲਾਈਕ ਇਟ, ਇਟਸ ਫ੍ਰੈਸ਼। ਅਤੇ ਗਾਣਿਆਂ ਤੋਂ ਯਾਦ ਆਇਆ, ਤੁਹਾਡੀ ਇਹ ਫਿਲਮ ਵਿੱਚ ਤੁਹਾਡਾ ਫੇਵਰੇਟ ਗਾਣਾ ਕਿਹੜਾ? ਟੱਪੇ। ਓਕੇ ਟੱਪੇ, ਸੋ ਕੋਈ ਟੱਪਾ ਹੀ ਸੁਣਾ ਦਿਓ ਸਾਨੂੰ। ਹਾਂਜੀ, ਓਕੇ, ਯਾਰ ਹੁਣ ਯਾਦ ਨਹੀਂ, ਆਮ ਸੋਰੀ ਹੁਣ ਯਾਦ ਨਹੀਂ ਆ ਰਹੇ, ਅਤੇ ਓਵਰਆਲ ਮੈਂ ਗਾਉਂਦੀ ਵੀ ਬਹੁਤ ਬੁਰਾ ਹੈ, ਸੋ ਯੂ ਡੋਂਟ ਵਾਂਟ ਟੂ ਹੀਅਰ ਦੈਟ। ਓਕੇ, ਅਤੇ ਤੁਹਾਨੂੰ ਇੱਥੇ ਆ ਕੇ ਕਿਵੇਂ ਦਾ ਲੱਗ ਰਿਹਾ, ਯੂ ਨੋ ਇੰਡੀਆ 'ਚ ਸ਼ੂਟ ਕਰਨਾ, ਅਤੇ ਪਲੱਸ ਤੁਸੀਂ ਹੁਣ ਬਾਲੀਵੁੱਡ ਮੂਵੀ ਕੀਤੀ ਅਤੇ ਹੁਣ ਤੁਸੀਂ ਪੰਜਾਬੀ ਕਰ ਰਹੇ ਹੋ, ਅਤੇ ਕੋਈ ਡਿਫਰੈਂਸ ਕੀ ਲੱਗਿਆ ਤੁਹਾਨੂੰ ਦੋਵਾਂ 'ਚ? ਐਕਚੁਅਲੀ ਮੈਂ ਰਹਿੰਦੀ ਇੰਡੀਆ 'ਚ ਹਾਂ, ਸੋ ਇਟਸ ਨਾਟ ਅ ਬਿਗ ਡੀਲ ਫੋਰ ਮੀ, ਵੀ ਇੱਧਰ ਉੱਧਰ ਆਉਣਾ, ਆਈ ਲਿਵ ਇਨ ਬੰਬੇ, ਐਂਡ ਹਿੰਦੀ ਐਂਡ ਪੰਜਾਬੀ 'ਚ ਬੇਸਿਕਲੀ ਡਿਫਰੈਂਸ ਸਿਰਫ ਇੰਨਾ ਹੀ ਸੀਗਾ ਦ ਸਾਈਜ਼ ਆਫ ਦ ਫਿਲਮ, ਜਿਹੜੀ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਪੰਜਾਬੀ ਫਿਲਮ 30 ਦਿਨਾਂ 'ਚ ਖਤਮ ਹੋ ਜਾਏ, ਉੱਥੇ ਅਸੀਂ 82-83 ਡੇਜ਼ ਲਾਏ ਓਵਰ ਪੀਰੀਅਡ ਆਫ 6 ਮੰਥਸ। ਆਈ ਮੀਨ ਸੈੱਟ ਵੱਡੇ ਹੁੰਦੇ ਆ, ਬੇ ਓਵਰਆਲ ਜਸਟ ਇਟਸ ਮੱਚ ਮੋਰ ਗ੍ਰੈਂਡ, ਬਟ ਜਿਹੜੀ ਪੰਜਾਬੀ ਫਿਲਮ ਹੈ ਕਿਉਂਕਿ ਸਾਰੇ ਆਪਣੇ ਆ, ਰਾਈਟ, ਵਿਰਾਸਤ ਫਿਲਮ ਦਾ ਮੈਂ ਬਾਰ ਬਾਰ ਕੰਮ ਕਰ ਚੁੱਕੀ ਹਾਂ, ਸੋ ਇੱਕ ਆਪਣਾਪਨ ਹੋ ਜਾਂਦਾ, ਵੈਦਰ ਇਟਸ ਵਿਦ ਯੋਰ your choreographer, your director, your stylist, your makeup people, you know, tusi ek dooje nu jaande ha, that's extremely interesting. So movie vich thoda sab to favorite dialogue kehda si? Geet Germany nu bas hamesha idda hi kehndi rehndi hai vi matlab kya si na bahut hi feelingan nal hai. So ek var vadiya je tarike nal sanu bol ke dikha do, main tenu kya si na bahut hi feelingan nal hai. Acha te end vich tusi eh dasso ki jehde sade darshak dekh rahe ne te ohde layi tusi ki message dena chahoge? ਇਹੀ ਕਹਿਣਾ ਚਾਹੁੰਦੇ ਵੀ ਸਾਡੀ ਫਿਲਮ ਆ ਰਹੀ ਹੈ ਸਤਿ ਸ਼੍ਰੀ ਅਕਾਲ ਇੰਗਲੈਂਡ December 8 ਨੂੰ, ਅਤੇ ਮੀਂਹ ਤੁਸੀਂ ਸਾਰੇ ਜਾਓਗੇ ਅਤੇ ਦੇਖ ਕੇ ਆਉਂਗੇ ਅਤੇ ਪਸੰਦ ਕਰੂੰਗੇ।